जिंदगी जब भी किसी शय की तलब करती है, जिंदगी जब भी किसी शय की तलब करती है, मेरे होठों पे तेरा नाम मचल जाता है। जिंदगी की ख्वाहिश कुछ इस तरह हो पूरी, मेरी जिंदगी की ख्वाहिश कुछ इस तरह हो पूरी, कुछ इस तरह हो पूरी, मेरी जिंदगी की ख्वाहिश हो इस तरह से पूरी, मेरे सामने हो साई मेरा दम हो।
नजर जमी हो। अश्कों का सिलसिला में, अश्कों का सिलसिला कर रहा और मौत तो डरता रह रहा। वो हिंदू जड़े ना, वो हिंदू आंसू जड़े तो आख्या जी जी जी, वो खुशी दे आंसू कि मेरा मरना साईं नु कबूल कबूल हो। बाबा जी बस, बाबा जी बस। इतनी सी तमन्ना होती है मानने वालों की। हाँ, मैं डूबता रहूं तू देखता रहे। सुभान मैं डूबता रहूं तू देखता। तो खुशी दे आंसू है कि मरना अपने अंजाम में पहुंच गया सही देखता है। मेरी लहर का कुछ ऐसे डर रहा।
और रहीम करीम है, बहुत रहीम। वो बंदे ना बहुत प्यार करता है, मनकर नकीर पता कि ना होने जी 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 जिन्हों के मन शक है, इस वास्ते कि वो रहीम करीम है ना, ते आखरी मौका दिंदा ऊंटे कबर च पिया, पहले तो बुढ़िया मगर लग रहा या सारी उम्र कवालियां करता रहा, हूँ तो इन पता लग जाना चाहिए भी इहदा खुदा कौन है, इहदा रसूल कौन। तो एक आखिरी मौका दिंदा कि शायद हूँ अपनिया कीतियां दे उत्ते पानी फेर दे, तो जिन्हें यकीन कावर ना मर के उन्हें मुनकर नकीन उत्ते की करना होना, किसी आरफता कौल है जी जी कि कबर च मैनू पाया है, तो इस तरह जिदा शबीर कहता वो आ गया मैनू कह लगे हो बाबा तेरा रब कौन, वो कहना की सवाल कर दियो जेडे मैं लोगों को सारी उम्र दस रहा मैं पुछना है, उन्होंने पिछले कोल कि रब है कबर चो सलीम पाया है, आशिक सी दीवाना सी, आशिक की एक सिफत है मरण तो पहले मर जाता जी जी, उन्हें मौत नहीं मारती, यही सबूत है कि उस वक्त की दुनिया जो कि मजनू है नामो निशान मिट गया, हुकूमत के नामो निशान मिट गए, लेकिन उस मर्द कलंधर का नाम लगता है, सिला उसके प्यार का है, उसके प्यार ने मर नहीं दिता। जिस वेले कबर च पाता ना तो रवायत एक मुनकर नकीरा है, उन पुछते हैं मियाँ मजनू तेरा रब कौन, मुनकर पुछदा कहिंदा भाई तू कौन, कहिंदा मैं फरिश्ता मेरा मैं नकीर है। अच्छा की पूछे तेरा रब कौन, फिर पूछ उन्हें पूछा मियाँ मजनू तेरा रब कौन, कहिंदा नाल कौन अखे नकीर है, ये मुनकर मैं मुनकर है नकीर है, कहिंदा तू की करना आया इत्थे, कहिंदा मैं भी यही पूछना है भी तेरा रब कौन, कहिंदा फिर दो बारी तू पूछ दो बारी तू पूछ, इसे काम लाते वो पूछी जाते तो कहना होर पुछो होर पुछो होर पुछो फिर पुछो ये फिर पुछो, वो कहते मियाँ मजनू दुनिया के तो दीवाना रहा है वो सानू कि चक्कर पाता, तो कह लगे मैनू कसर है उस दी जो मैं है मैं थोड़े सवाल में भी मजा आना। इकरारे वफा करने का मौका मिल गया, करारे तजदीद मोहब्बत का मौका मिल गया, मैनू सारी जिंदगी किसी ने पूछा ही नहीं कि तेरा रब कौन, इस वास्ते मैनू थोड़े सवाल में भी मजा आता पूछी जाओ मेरा पुत्र, वो जो थक गया कह लगे मियां मजनू हूँ तो दस दे वो तेरा रब कौन है, ते नारा मार के कहता मेरा रब भी ले ला मेरा रसूल भी ले ला मेरा सब कुछ ले ला, वो एक दूजे नूं इशारा कर दिया पूरा आशिक, उन्होंने किताब पढ़ी सी ना तो लिखण लग गए, कहन लगा वो लिखण लगे मियां मजनू तेरा जवाब लिखण, ना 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 लिखे उन्होंने शबीर सुनना गल सुनना, मुनकर नकीर लिखन लगे किताब विच भई साढ़े सवालों का कै जवाब दिता, वो कह लगा की कहन लगे आखिर तेरा जवाब लिख, ना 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 लिखना नहीं लिखना नहीं, तो फरिश्ते ने सोचा लै हुण ये आशिक मंजिल तो गिर लगा, जिस बात का इकरार किया बहुत बड़ी बात है,
ਹੁਣ ਇਹਨੇ ਮੁਨਕਰ ਹੋ ਕੇ ਤੇ ਜ਼ਿੰਦਗੀ ਬਰਬਾਦ ਕਰ ਲੈਣੀ। ਕਹਿਣ ਲੱਗੇ ਮੀਆਂ ਮਜਨੂੰ ਫਿਰ ਜਿਹੜੀ ਤੂੰ ਗੱਲ ਕਹੀ ਹੈ ਗਲਤ ਆ ਨਾ, ਤੂੰ ਇਸ ਵਾਸਤੇ ਕਹਿੰਦਾ ਨਾ ਲਿਖੀ ਜਾਣਾ? ਕਹਿੰਦਾ ਨਹੀਂ ਉਹ ਬੇਵਕੂਫ ਦੇ ਪੁੱਤੋ, ਗਲਤ ਨਹੀਂ ਹੈ, ਇਹ ਬਿਲਕੁਲ ਐਨ ਹਕੀਕਤ ਆ, ਲੇਕਿਨ ਮੈਂ ਲੈਲਾ ਨੂੰ ਪੁੱਛਣ ਤੋਂ ਬਗੈਰ ਦਾਵਾ ਕਰ ਬੈਠਾ ਕਿ ਮੈਂ ਉਹਦਾ ਬੰਦਾ ਹੈ, ਉਹ ਮੇਰਾ ਰੱਬ ਹੈ। ਮੇਰਾ ਜਵਾਬ ਇਹੀ ਹੈ ਤੇ ਉਹਨੂੰ ਪੁੱਛ ਲਓ ਕਿ ਕਬੂਲ ਕਰਦੀ ਕਿ ਨਹੀਂ ਕਰਦੀ। ਮੁਹੱਬਤ ਇੱਕ ਰਾਜ਼ ਹੈ, ਮੁਹੱਬਤ ਇੱਕ ਰਾਜ਼ ਹੈ, ਜਿਹਦੇ ਨਾਲ ਇਹ ਪਿਆਰ ਕਰਦਾ ਬੰਦੇ ਨਾਲ ਕੌਣ ਪਿਆਰ ਕਰਦਾ, ਬੰਦੇ ਦੇ ਰੂਪ ਚ ਰੱਬ ਨਜ਼ਰ। ਇਹ ਤੇ ਇੱਕ ਦੁਨੀਆਦਾਰ ਬੰਦੇ ਦੀ ਕਹਾਣੀ ਹੈ ਤੇ ਇੱਥੇ ਤੇ ਨਬੀ ਨਹੀਂ ਬਖਸ਼ੇ, ਇਸ ਇਸ਼ਕ ਨੇ ਨਬੀ ਨਹੀਂ ਬਖਸ਼ੇ। ਹਜ਼ਰਤ ਯਾਕੂਬ ਅਲੈਹਿਸਲਾਮ ਇਹ ਬਾਪ ਹੈ ਨਬੀ ਦੇ, ਯੂਸਫ ਅਲੈਹਿਸਲਾਮ ਦੇ, ਹਜ਼ਰਤ ਯਾਕੂਬ ਅਲੈਹਿਸਲਾਮ ਬੇਟੇ ਨਾਲ ਪਿਆਰ ਕੀਤਾ, ਬੇਟੇ ਨਾਲ ਇਸ਼ਕ ਕੀਤਾ, ਮੁਹੱਬਤ ਕੀਤੀ। ਹੁਣ ਤੁਸੀਂ ਮੈਨੂੰ ਦੱਸੋ, ਫੈਸਲਾ ਤੁਹਾਡੇ ਕੋਲ ਰਹਿ ਗਿਆ। ਇੱਕ ਨਬੀ ਖਾਸ ਪੈਗੰਬਰ, ਨਬੀ ਦਾ ਬਾਪ ਰੱਬ ਨੂੰ ਛੱਡ ਕੇ ਬੰਦੇ ਨਾਲ ਪਿਆਰ ਕਰਦਾ। ਸੋ ਜਿਸ ਵੇਲੇ ਭਰਾ ਇਕੱਠੇ ਹੋਏ, ਦਸ ਇੱਕ ਮਾਂ ਚੋਂ ਸੀ, ਦੋ ਇੱਕ ਮਾਂ ਚੋਂ ਸੀ, ਬਿਨਯਾਮੀਨ ਤੇ ਯੂਸਫ ਇੱਕ ਮਾਂ ਚੋਂ ਸੀ। ਜੀ ਜੀ, ਦਸਾਂ ਨੇ ਕਿਹਾ ਵੀ ਬਾਪ ਜਿੰਨਾ ਯੂਸਫ ਨਾਲ ਪਿਆਰ ਕਰਦਾ ਸਾਡੇ ਨਾਲ ਪਿਆਰ ਨਹੀਂ ਕਰਦਾ, ਸਾਡਾ ਤਾਂ ਬਾਪ ਹੀ ਗਵਾਚ ਗਿਆ, ਸਾਡੇ ਤੋਂ ਬਾਪ ਹੀ ਨਹੀਂ ਲੱਭਦਾ ਪਿਆ ਜਿਹੜਾ ਸਾਡੇ ਨਾਲ ਪਿਆਰ ਕਰੇ, ਸਾਰਾ ਪਿਆਰ ਯੂਸਫ ਨੇ ਕਰੀ ਜਾਂਦਾ। ਉਹ ਜਵਾਨ ਸੀ, ਇਸਰਾਈਲ ਉਹਨਾਂ ਵਿੱਚੋਂ ਸੀ, ਯਹੂਦੀ ਉਹਨਾਂ ਵਿੱਚੋਂ, ਉਹਨਾਂ ਦੇ ਨਾਂ 'ਤੇ ਯਹੂਦੀ ਔਰ ਇਸਰਾਈਲੀ ਹੈ, ਉਹਦੀ ਕੌਮ ਆ ਉਹਨਾਂ ਦੀ ਕੌਮ ਹੈ। ਅਤੇ ਦਸਾਂ ਨੇ ਮੀਟਿੰਗ ਕੀਤੀ, ਕਹਿਣ ਲੱਗੇ ਵੀ ਕਿਸ ਤਰ੍ਹਾਂ ਬਾਬੇ ਦਾ ਪਿਆਰ ਕਿੱਦਾਂ ਲੱਭ ਸਕਦਾ। ਇੱਕ ਨੇ ਮਸ਼ਵਰਾ ਦਿੱਤਾ, ਯੂਸਫ ਨੂੰ ਵਿੱਚੋਂ ਕੱਢੋ, ਜੇ ਯੂਸਫ ਨਿਕਲਿਆ ਤਾਂ ਫਿਰ ਸਾਡਾ ਪਿਓ ਬਣੇਗਾ, ਜਿੰਨੀ ਦੇਰ ਯੂਸਫ ਹੈ ਸਾਡਾ ਇਹਨੇ ਪਿਓ ਨਹੀਂ ਬਣਨਾ, ਜੇ ਯੂਸਫ ਨਾਲ ਸਾਰਾ ਪਿਆਰ ਕਰੀ ਜਾਂਦਾ। ਅਤੇ ਸਲਾਹ ਕੀਤੀ, ਸ਼ਤਾਨਾ ਬਣਿਆ ਤਾਂ ਨਬੀ ਦੇ ਬੇਟੇ ਵੀ ਗੁੰਮਰਾਹ ਹੋ ਜਾਂਦੇ ਆ ਅਗਰ ਤਾਬੇਦਾਰੀ ਨਾ ਕਰਨ, ਅਗਰ ਨੇੜੇ ਨਾ ਹੋ। ਤੁਹੋਂ ਬਾਪ ਨਬੀ ਲੈ ਤਾਂ, ਲੇਕਿਨ ਦਸੇ ਤਾਂ ਦਸੇ ਗੁੰਮਰਾਹ। ਇੱਕ ਨੇ ਕਿਹਾ ਕਿ ਵੀ ਇੱਦਾਂ ਕਰੀਏ, ਬਾਪ ਨੇ ਜਾਣ ਨਹੀਂ ਦੇਣਾ ਭਾਵੇਂ ਜੋ ਮਰਜ਼ੀ ਹੋ ਜਾਏ, ਯੂਸਫ ਨੂੰ ਕਾਬੂ ਕਰੋ। ਉਹ ਹੁਣ ਪਾਕ ਪੈਗੰਬਰ ਸੀ, ਅੰਦਰੋਂ ਬਾਹਰੋਂ ਪਾਕ ਸੀ, ਯੂਸਫ ਨੂੰ ਬੁਲਾਇਆ, ਕਹਿੰਦੇ ਯੂਸਫ ਤੂੰ ਸਾਡਾ ਭਾਈ ਨਹੀਂ? ਕਹਿੰਦਾ ਭਾਅ ਜੀ ਮੈਂ ਤੁਹਾਡਾ ਭਾਈ ਹਾਂ, ਤੁਸੀਂ ਤੈਨੂੰ ਸਾਡਾ ਪਿਆਰ ਨਹੀਂ? ਕਹਿੰਦੇ ਮੈਨੂੰ ਬਹੁਤ ਪਿਆਰ ਤੁਹਾਡੇ ਨਾਲ, ਅਤੇ ਤੂੰ ਯਾਰ ਸਾਡੇ ਨਾਲ ਜੰਗਲ ਹੀ ਨਹੀਂ ਜਾਂਦਾ, ਅਸੀਂ ਉੱਥੇ ਸ਼ਿਕਾਰ ਖੇਡਦੇ ਹਾਂ, ਬੱਕਰੀਆਂ ਚਰਾਉਂਦੇ ਹਾਂ, ਬਹੁਤ ਹੀ ਆਲਾ ਮੌਸਮ ਹੁੰਦਾ, ਅਤੇ ਅਸੀਂ ਸਾਡੀ ਬੜੀ ਖਾਹਿਸ਼ ਹੈ ਸਾਡਾ ਭਰਾ ਯੂਸਫ ਵੀ ਸਾਡੇ ਨਾਲ ਜਾਵੇ, ਨਹੀਂ ਤੂੰ ਬਚ ਸਕਦਾ ਅਤੇ ਤੂੰ ਹੀ ਸਾਡੇ ਨਾਲ ਚੱਲਣਾ। ਕਹਿੰਦੇ ਮੈਂ ਤਿਆਰ ਹਾਂ, ਕਹਿੰਦੇ ਬਾਬੇ ਨੇ ਨਹੀਂ ਜਾਣ ਦੇਣਾ, ਅਤੇ ਤੂੰ ਯੂਸਫ ਬਾਬੇ ਨੂੰ ਕਹਿਣਾ। ਅਸੀਂ ਬਾਬੇ ਨੂੰ ਕਹਿਣ ਲੱਗੇ ਹਾਂ ਕਿ ਯੂਸਫ ਨੂੰ ਸਾਡੇ ਨਾਲ ਭੇਜਦੇ ਜੰਗਲ 'ਚ ਅਤੇ ਬੱਕਰੀਆਂ ਚਲਾ ਜਾਈਏ, ਅਤੇ ਤੁਸੀਂ ਫਿਰ ਜੇ ਤੁਹਾਨੂੰ ਪੁੱਛੇ ਤਾਂ ਕਹਿਣਾ ਬਾਬਾ ਜਾਣਦੇ ਨੇ। ਚੁਣਾਚੀ ਪ੍ਰੋਗਰਾਮ ਦੇ ਮੁਤਾਬਕ ਬਾਪ ਕੋ ਆਏ, ਜੇ ਆ ਕੇ ਕਿਹਾ ਬਾਬਾ ਇਹ ਸਾਡਾ ਬੜਾ ਹੀ ਦਿਲ ਕਰਦਾ ਯੂਸਫ ਨੂੰ ਅਸੀਂ ਨਾਲ ਲੈ ਜਾਈਏ, ਜੰਗਲ 'ਚ ਸੈਰ ਕਰੀਏ, ਬੀਆਬਾਨ ਦੇ ਵਿੱਚ ਬੱਕਰੀਆਂ ਚਰਾਈਏ, ਨਾਲੇ ਉੱਥੇ ਖੇਡੀਏ, ਨਾਲੇ ਸ਼ਿਕਾਰ ਕਰੀਏ। ਹੁਣ ਬਾਪ ਦੇ ਦਿਲ ਨੂੰ ਕੁਛ ਹੋ ਗਿਆ, ਦਿਲ ਕੱਟ ਗਿਆ ਕਿ ਹੁਣ ਕੋਈ ਮੁਸੀਬਤ ਦਾ ਵਕਤ ਆਉਣ ਲੱਗਾ, ਮਹਿਬੂਬ ਦੂਰ ਹੋ ਜਾਓ। ਅੱਖਾਂ 'ਚ ਹਿੰਝੂ ਆ ਗਏ, ਫਰਮਾਉਣ ਲੱਗੇ। ਹੁਣ ਸੋਚਿਆ ਮੈਂ ਕੀ ਜਵਾਬ ਇਹਨਾਂ ਨੂੰ ਦਊਂ, ਇਹ ਜਵਾਨ ਹੈ, ਇਹ ਗੁਸਤਾਖੀ 'ਤੇ ਨਾ ਤਰਿਆ। ਕਹਿਣਗੇ ਪੁੱਤ ਯੂਸਫ ਯੂਸਫ ਨਾ ਅੱਗੇ ਗੱਡੀ ਖੜੀ ਸੀ, ਯੂਸਫ ਅਲੈਹਿਸਲਾਮ ਆ ਗਿਆ ਅਤੇ ਬਾਬਾ ਯੂਸਫ ਆ ਗਿਆ। ਪੈਗੰਬਰ ਫਰਮਾਉਣ ਲੱਗੇ, ਯੂਸਫ ਤੇਰੇ ਭਾਈਆਂ ਦੀ ਖਾਹਿਸ਼ ਹੈ ਕਿ ਤੂੰ ਇਹਨਾਂ ਨਾਲ ਜੰਗਲ ਚਲਾ ਜਾ। ਫਰਮਾਉਣ ਲੱਗੇ ਬਾਬਾ ਕੋਈ ਨਹੀਂ, ਮੇਰੇ ਭਾਈ ਹੈ, ਮੇਰਾ ਵੀ ਦਿਲ ਕਰਦਾ, ਮੈਂ ਵੀ ਭਾਵਿਆਂ ਦੇ ਰਾਜ ਜਾਵਾਂ। ਹੁਣ ਰਹਿੰਦੀ ਸਹਿੰਦੀ ਉਮੀਦ ਸੀ ਵੀ ਸ਼ਾਇਦ ਯੂਸਫ ਇਨਕਾਰ ਕਰ ਦੇ, ਖਤਮ
ਹੁਣ ਜ਼ਿਹਨ ਚ ਸਦਮਾ ਹੋਇਆ ਕਿ ਹੁਣ ਮਹਿਬੂਬ ਦੂਰ ਹੋ ਗਿਆ ਤੋ ਪਾਕ ਪੈਗੰਬਰ ਬਰਦਾਸ਼ਤ ਨਹੀਂ ਕਰ ਸਕੇ ਬਾਹਰ ਆ ਲਓ ਕਿਆ ਪੁੱਤਰ ਜਾਣਾ ਨਾ ਤੇ ਦਸਾਂ ਦਿਨਾਂ ਬਾਅਦ ਫਿਰ ਲੈ ਕੇ ਜਾਣਾ ਹੁਣ ਦਸ ਦਿਨ ਦੇ ਵਿੱਚ ਨਜ਼ਰ ਸਹਿਤ ਕੱਪੜੇ ਬਣਾਏ ਕਈ ਖਾਣੇ ਬਣਾਏ ਕਈ ਤਰ੍ਹਾਂ ਦੇ ਤੇ ਜਦ ਦਸਵਾਂ ਦਿਨ ਆ ਗਿਆ ਤੇ ਹੁਣ ਆ ਗਏ ਤੇ ਨਾਲ ਲੈ ਕੇ ਟੁਰ ਪਏ ਮੋਢੇ ਤੇ ਯੂਸਫ ਨੂੰ ਬਿਠਾ ਲਿਆ ਤੇ ਆਪ ਬੇਟਿਆਂ ਦੇ ਨਾਲ ਤੁਰ ਪਏ ਚਲੋ ਜੰਗਲ ਨੂੰ ਚਲੀਏ ਟੁਰਦੇ ਟੁਰਦੇ ਮੁੜ ਨੂੰ ਦਿਲ ਨਹੀਂ ਕਰਦਾ ਮਹਿਬੂਬ ਤੋਂ ਦੂਰ ਹੋਣ ਨੂੰ ਦਿਲ ਨਹੀਂ ਕਰਦਾ ਮੌਤ ਨਜ਼ਰ ਆਉਂਦੀ ਹੈ ਤੇ ਫਿਰ ਉਹ ਯਹੂਦਾ ਕਹਿੰਦਾ ਬਾਬਾ ਤੁਸੀਂ ਤੇ ਜੰਗਲ 'ਚ ਜਾ ਗਏ ਤੇ ਨਸੀਹਤਾਂ ਵਸੀਹਤਾਂ ਕਰੀ ਜਾਂਦੇ ਆ ਬੇਟਾ ਯੂਸਫ ਨੂੰ ਤਕਲੀਫ ਨਾ ਹੁੰਦੀ ਹੈ ਯੂਸਫ ਦੇ ਆਹ ਕੱਪੜੇ ਪਾਈਓ ਆਹ ਕੱਪੜੇ ਪਾਈਓ ਆਹ ਸ਼ਰਬਤ ਪਿਲਾਈਓ ਆਹ ਸ਼ਰਬਤ ਗੌਰ ਕਰੋ ਪਾਕ ਪੈਗੰਬਰ ਤੇ ਬੇਟੇ ਨਾਲ ਮੁਹੱਬਤ ਕਰਦਾ ਉਹਨੂੰ ਜਦ ਕਿਹਾ ਨਾ ਬਾਬਾ ਇਹ ਤਾਂ ਜੰਗਲ ਹੀ ਆ ਗਿਆ ਤੇ ਮੋਢਿਆਂ ਤੋਂ ਲਾ ਕੇ ਅੱਛਾ ਪੁੱਤ ਮਾਰ ਉਹਨਾਂ ਦੇ ਮੋਢੇ 'ਤੇ ਬਿਠਾ ਤਾ ਅਤੇ ਨਾਲ ਵਸੀਹਤਾਂ ਨਸੀਹਤਾਂ ਕੀਤੀਆਂ ਅਤੇ ਹੁਣ ਖੜ੍ਹੇ ਦੇਖਦੇ ਆ ਜੰਗਲ ਹੈ ਦਰਖਤ ਅੱਗੇ ਆ ਗਏ ਛੁੱਪ ਗਏ ਫਿਰ ਉੱਚੇ ਹੋ ਗਏ ਪਹਾੜ 'ਤੇ ਚੜ੍ਹ ਗਏ ਫਿਰ ਦੇਖਦੇ ਰਹੇ ਫਿਰ ਜੰਗਲ ਆ ਗਿਆ ਦਰਖਤ ਅੱਗੇ ਆ ਗਿਆ ਫਿਰ ਉੱਪਰ ਪਹਾੜ 'ਤੇ ਚੜ੍ਹ ਗਏ ਫਿਰ ਨਜ਼ਰ ਆਉਣੇ ਬੰਦ ਹੋ ਗਏ ਤੋ ਮੌਲਵੀ ਗੁਲਾਮ ਰਸੂਲ ਸਾਹਿਬ ਦਾ ਇੱਕ ਸ਼ੇਰ ਹੋ ਜਾਏ ਜਦ ਨਜ਼ਰ ਆਉਣੋ ਮੁੱਕ ਗਿਆ ਨਾ ਕਰ ਨਜ਼ਰ ਨਾ ਆਇਆ ਅਤੇ ਹੁਣ ਆਪਣੇ ਆਪ ਨੂੰ ਕਹਿੰਦੇ ਆ ਪੰਜਾਬੀ ਆ ਦਰਦਾ ਹੁਣ ਖਾਲੀ ਖਾਨੇ ਭਾਅ ਵਿੱਚ ਦਖਲ ਮਕਾਨਾ ਵਿਦਾ ਕਰੇਂਦਿਆਂ ਯਾਰਾਂ ਵੇਲੇ ਮੁਸ਼ਕਲ ਬਚਦੀਆਂ ਉਸੇ ਸਾਰੀ ਜ਼ਿੰਦਗੀ ਆ ਕੇ ਰੋਂਦੇ ਰਹੇ ਅੱਖਾਂ ਖਤਮ ਹੋ ਗਈਆਂ ਅਤੇ ਕਿਸੇ ਨੇ ਪੁੱਛਿਆ ਕਿਸੇ ਆਰਫ ਨੂੰ ਕਿ ਯਾਰ ਇਹ ਬੜੀ ਅਜੀਬ ਗੱਲ ਹੈ ਕਿ ਪਾਕ ਪੈਗੰਬਰ ਆਪਣੇ ਬੇਟੇ ਨਾਲ ਇੰਨੀ ਮੁਹੱਬਤ ਕਰਦਾ ਰਿਹਾ ਉਹ ਰਜ਼ਾ 'ਚ ਕਿਉਂ ਨਹੀਂ ਰਿਹਾ ਅਤੇ ਉਸ ਆਰਫ ਦੇ ਵੀ ਵਾਰੇ ਵਾਰੇ ਜਾਈਏ ਕਹਿਣਗੇ ਨਹੀਂ ਉਹ ਸੱਜਣਾ ਤੈਨੂੰ ਇਹ ਰਾਜ਼ ਸਮਝ ਨਹੀਂ ਆਇਆ ਪਹਿਲੀ ਗੱਲ ਇਹ ਜੋ ਬੰਦੇ ਨਾ ਮੁਹੱਬਤ ਕਰਦੇ ਤਾਂ ਕੁਰਾਨੇ ਪਾਕ 'ਚ ਕਹਾਣੀ ਨਾ ਆਉਂਦੀ ਯੂਸਫ ਦੇ ਰੂਪ ਵਿੱਚ ਰੱਬ ਨਜ਼ਰ ਆਉਂਦਾ ਸੀ ਅਤੇ ਜਦੋਂ ਰੱਬ ਨਜ਼ਰ ਆਉਂਦਾ ਨਾ ਪੁੱਤ ਬੰਦੇ ਦੀ ਸੂਰਤ 'ਚ ਨਜ਼ਰ ਅਤੇ ਇਸ ਵਾਸਤੇ ਜਿਸ ਨੂੰ ਲੱਭਿਆ ਇਹਦੀ ਪੂਜਾ 'ਚੋਂ ਲੱਭਿਆ ਜਿਹਨੂੰ ਨਹੀਂ ਲੱਭਿਆ ਉਹਨੂੰ ਲੱਭਣਾ ਕਿਉਂਕਿ ਉਹਨੂੰ ਪਤਾ ਹੀ ਨਹੀਂ ਉਹ ਕਿੱਥੇ ਹੈ ਜਿੱਥੋਂ ਉਹ ਲੱਭਦਾ ਫਿਰਦਾ ਉੱਥੇ ਹੈ ਹੀ ਨਹੀਂ ਤਾਂ ਜਿੱਥੇ ਹੈਗਾ ਉੱਥੇ ਤੋ ਜੇ ਨਬੀ ਬੇਟੇ ਨਾਲ ਇੰਨਾ ਪਿਆਰ ਕਰ ਸਕਦਾ ਅਤੇ ਉਹ ਪਰਵਰਦਿਗਾਰ ਆਲਮ ਨੇ ਉਹਨੂੰ ਅਹਸਨ ਅਲ ਕਿਸਸ ਕਿਹਾ ਕਿ ਸਭ ਤੋਂ ਅੱਛਾ ਕਿੱਸਾ ਅਹਸਨ ਅਲ ਕਿਸਸ ਇਹ ਜਿਹੜੀ ਕਹਾਣੀ ਹੈ ਇਹ ਬਹੁਤ ਹੀ ਆਲਾ ਕਹਾਣੀ ਹੈ ਪਰਵਰਦਿਗਾਰੇ ਆਲਮ ਨੇ ਲਫ਼ਜ਼ ਦਿੱਤਾ ਉਹਨੂੰ ਕੁਰਾਨੇ ਪਾਕ ਯਾਰ ਇਹਦਾ ਮਤਲਬ ਇਹ ਹੈ ਕਿ ਮੁਹੱਬਤ ਦੀ ਕਹਾਣੀ ਹੈ ਹੀ ਬਹੁਤ ਬਸ ਇਹਦੇ ਗੀਤ ਗਾਉਂਦੇ ਰਹੀਏ ਸਾਈਂ ਲੱਖ ਹੈ